क्रिसमस, हैप्पी क्रिसमस, बड़ा दिन मुबारक हो, बड़ा दिन मुबारक हो, बड़ा दिन मुबारक हो, बड़ा दिन मुबारक हो। आओ सभी प्रभु की महिमा मिलकर गाएं, मिलकर महिमा गाएंगे हालेलुया, मिलकर स्तुति करेंगे हालेलुया, मिलकर महिमा गाएंगे हालेलुया, मिलकर स्तुति करेंगे हालेलुया। नाचेंगे नाचेंगे हम झूम जाएंगे, नाचेंगे नाचेंगे हम झूम जाएंगे, जन्मे हैं यीशु जी खुशी करेंगे, जन्मे हैं यीशु जी खुशी करेंगे, मिलकर महिमा गाएंगे। दिलो जान से यीशु हम तो अब तेरे हैं सदा, दिलो जान से यीशु हम तो अब तेरे हैं सदा, कर तेरी इबादत रू जान से हम तेरे हैं सदा, कर तेरी इबादत रू जान से हम तेरे हैं सदा। कैसी भी डगर हो चाहे मौत की वादी, कैसी भी डगर हो चाहे मौत की वादी, तेरे हैं तेरे ही पीछे आएंगे, तेरे हैं तेरे ही पीछे आएंगे, मिलकर महिमा गाएंगे। मेरे देश के ऊपर आशीष की तू वर्षा कर देना, मेरे देश के ऊपर आशीष की तू वर्षा कर देना, ना खाली किसी का जीवन हो हर झोली भर देना, ना खाली किसी का जीवन हो हर झोली भर देना। अमन शांति रहे हर दिल में सदा, अमन शांति रहे हर दिल में सदा, दिल से दुआ यही देते जाएंगे, दिल से दुआ यही देते जाएंगे, मिलकर महिमा गाएंगे। यीशु की शहजादी अपना बल धारण कर, है यीशु की शहजादी अपना बल धारण कर, तेरा राजा सियोन से आता है शोभ्यमान वस्त्र धारण कर, तेरा राजा सियोन से आता है शोभ्यमान वस्त्र धारण कर, अपनी धूल झाड़ कर अपना गला खोल कर, अपनी धूल झाड़ कर अपना गला खोल कर, खुल के खुदावंद के गीत गाएंगे, खुल के खुदावंद के गीत गाएंगे, मिलके महिमा गाएंगे हालेलुया, मिलके स्तुति करेंगे हालेलुया, मिलके महिमा गाएंगे हालेलुया, मिलके स्तुति करेंगे हालेलुया। नाचेंगे नाचेंगे हम झूम जाएंगे, नाचेंगे नाचेंगे हम झूम जाएंगे, जन्मे है यीशु जी खुशी करेंगे, जन्मे है यीशु जी खुशी करेंगे, मिलकर महिमा गाएंगे।
खुशी दी आई, अज रात खुशी दी आई, रात खुशी दी आई ही, अज रात खुशी दी आई। अज नच ले अज गल है, अज नच ले अज गल है, नच नच के तमाला पाल है। रात खुशी दी आई, अज रात खुशी दी आई, रात खुशी दी आई, अज रात खुशी दी आई। जकरिया बुढ़ा होया, जकरिया बुढ़ा होया, ना थी जम्मी ना पुत होया, ना थी जम्मी ना पुत होया, करे अलिशबा रोज दुआ मा, करे अलिशबा रोज दुआ मा, दो है मलियां रब दिया रामा, दो है मलियां रब दिया रामा, करे अलिशबा रोज दुआ मा, दो है मलियां रब दिया रामा। एक दिन कृपा होई खुदा दी, एक दिन कृपा होई खुदा दी, नबी यूहन्ना छाया, रात खुशी दी आई हुण, रात खुशी दी आई, रात खुशी दी आई हुण, रात खुशी दी आई। गुलामी दे चम्मी मरियम ते खुशी कदे ना वेखी, खुशी कदे ना वेखी, ते खुशी कदे ना वेखी, जालम जुलम कौम ते कर दे हरदम हुंदी बेठी, हरदम हुंदी बेठी, ते हरदम हुंदी बेठी, चौबी घंटे करे दुआवां रब सच्चे दी बेटी, रब सच्चे दी बेटी, ते रब सच्चे दी बेटी। फिर बन गई ओ जगत दी माता, फिर बन गई ओ जगत दी माता, जमया पुत पलेठी, रात खुशी दी आई हुण, रात खुशी दी आई, रात खुशी दी आई हुण, रात खुशी दी आई। चीर के आ गए रात रमदा फड़िया, रात रमदा फड़िया, लब दे फिर दे उस राजे नू जिस दा तारा चढ़िया, जिस दा तारा चढ़िया, डाडी प्रीत सी मन विच वसी, इश्क सी अंदर वड़िया, डाडी प्रीत सी मन विच वसी, इश्क सी अंदर वड़िया, आखिर नू मंजिल नू पाया, जद येसु दर्शन करिया। रात खुशी दी आई हुण, रात खुशी दी आई, रात खुशी दी आई हुण, रात खुशी दी आई। धर्म दे कम नू हाथ लाइए, ते पहला प्रभु दा नाम दिहाइए जी, ओ राता जाग कलाम नू कंठ करिए, ते गोडे टेक के रूप
नशे आए जी। जदो धर्म दे राते तुरिए अख नु निर्मल करिए, अख नु निर्मल करिए, अख नु निर्मल करिए, वचन खुदा दा राधा चानण उसदे पीछे तुरिए, वचन दे पीछे तुरिए, वचन दे पीछे तुरिए, पाख था नू जोड़ के बंदिया रोज दुआवां करिए, पाख था नू जोड़ के बंदिया रोज दुआवां करिए, जिंदगी ते वण वाला मिल गया, हो जिंदगी ते वण वाला मिल गया, हुण मरू मरू ना करिए, रात खुशी दी आई, हुण रात खुशी दी आई, रात खुशी दी आई, हुण रात खुशी दी आई, आजा नच ले आजा गा ले, आजा नच ले आजा खा ले, नच नच के तमाला पा ले, रात खुशी दी आई, हुण रात खुशी दी आई, रात खुशी दी आई, हुण रात खुशी दी आई, रात खुशी दी आई, हुण रात खुशी दी आई, रात खुशी दी आई, हुण रात खुशी दी आई। दुआ मंगिए, शुक्र है खुदावंद इस वक्त अड्डा दिता, आ खुदावंद से बड़े धन्यवाद हैं कि सानू फिर सारे इकट्ठे किया, आ खुदावंद हुण जिन्ने भी असी इस टाइम इकट्ठे हैं ईवन थ्रू टैलीविजन दे भी, आ खुदावंद सानू सारे ने बहुत बहुत बरकत दे, आ खुदावंद साढ़े कोई गलती हो गई वो भी माफ़ कर, आ खुदावंद हुण तेरा जन्मदिन आने वाला, आ खुदावंद सानू सारे नू बहुत बहुत हिम्मत बरकत दे, खुशियां दे ताकि असी तुहाडा बर्थडे अच्छी तरह मना सकिए, आखदावन मैं दुआ मंगदा और सारे दुनिया वास्ते, आखदावन सारी दुनिया दे विच इस टाइम जिहड़ी प्रॉब्लम्स हो रही हैं क्रिश्चन दे उपर, आखदावन उन्हां नूं भी अगर समय देख ताकि क्रिश्चन दे उपर जो भी उन्हां उपर अटैक हो रहा है आखदावन वह ना हो, आखदावन मैं दुआ मंगदा अपने सारे ग्लोई टैलीविजन वास्ते, अपने जिन्हें भी होर भी है चैनल चल रहा है खदावन सारे ने बरकत दे, खदावन हूँ खदावन सानू भी बरकत दे, खदावन जो असी इस टाइम तेरे बाइबल के पढ़िए खदावन असी उन्हों सोचिए समझ सकी है खदावन, खदावन जो सा अजीज इस टाइम सुन रहे खदावन उन्होंने बरकत दे, खदावन तुम्हें छोटी दवा सुन ते कबूल कर मसीह के नाते, आमीन। शुक्र है खुदा खुदा दे मौके दिता सानू एक बार फिर कि असी रल के सारे भैन भरावां दे नाल अज खुशी का मौका आया कि असी क्रिसमस का जिहड़ा हैगा त्यौहार मनाउण लई तैयार हाँ, क्योंकि खुदावन यीशु मसीह इस दुनिया के उत्ते जदों आ गए तो असी सारयां ने रल के वह खुशखबरी का पैगाम, वह खुशखबरी दीआं गल्लां जिहड़ियां खुदावन यीशु मसीह ने कलाम दे विच लिखिया कि सारी दुनिया दे विच खुशखबरी का कलाम, खुशखबरी का पैगाम सारे लोगों के सारी दुनिया के दिता जाए और इस ग्लोरी टीवी के थ्रू ये पैगाम सारी दुनिया तक पहुँचता है, खुदा सारे बहुत बहुत बरकत दे और जोड़े भी भैन भरा इस कलाम को सुनते हैं वो समझ आएंगे कि असी क्रिसमस क्यों मनाने हैं, कि साड़ी जिंदगी दे क्रिसमस क्रिसमस तो रोज़ ही हैगा आ जब साड़ी जिंदगी खुशियां आ एक खुशियां का त्यौहार आ, असी अपनी जिंदगी दे विच जदों भी खुश होंने अपने भैन भरावां नाल अपने बच्चों नाल अपने रिश्तेदारां नाल तो यह खुशी साढ़े विच जिहड़ी हुंदी आ इह साढ़े लई क्रिसमस ही हैगा आ, क्योंकि खुदावन यीशु मसीह सारी दुनिया बदले आए आ और सारी दुनिया दे विच उन्होंने अपना ही खुशखबरी का पैगाम सुनाउण लई अपने चेलियां नूं कहा सीगा। लख वारी शुक्र करदे आ ग्लोरी टीवी दे लई, ग्लोरी टीवी दे थ्रू जिथे जिथे भी दुनिया दे विच सारे खुदा दे खादम आ कलाम सुनदे आ सुनाउंदे आ और अपने भैन भरावां नूं हौसला तसल्ली दिंदे आ कि तुसीं वी आ जाओ, असीं रल के खुदा दी शुक्रगुजारी करिए और जिहड़ा सानूं मौका मिलिया आ असीं इहनूं गवाईए ना, साढ़े को बहुत कीमती टाइम आ जिहड़ा खुदा यीशु मसीह ने अपने बेटे बेटियां सानूं बना लिया खुदा बाप ने और असीं इस टाइम दे विच अपने सारे भैन भरावां नूं याद करदे आ जिहड़े साढ़े तो दूर आ, लख लख वारी शुक्र करते हैं इस कलाम के लिए जिहड़ा सानू अज दिता गया आ, पाक कलाम च लिखा होया
कि सारी लूका दी अंजील उहदा पहला बाप उहदी 68 दे विच इसराइल दे परमेश्वर दी महिमा करो क्योंकि उसने अपने लोकां वल ध्यान दिता आ अते उसनू उसने सानू मुक्ति दिती है। उसने साडे उसने अपने दाऊस दाऊद दी कुल विचों एक मुक्तिदाता शक्तिशाली मुक्तिदाता पैदा किया है। उसने सृष्टि के शुरू तो ही नबियां दे राही ये गल्लां कहियां सीगियां। वह साडे लई एक मुक्तिदाता भेजेगा, वह साडे वैरियां तो सानू बचावेगा ते सानू छुटकारा देवेगा, वह साडे पुरखां ते दया करेगा अते अपने पवित्र नाम नू याद करेगा। क्योंकि खुदा बाप ने यह सारे नाल वादा किया सीगा जदों इब्राहिम इसहाक यकूब दे नाल कि मैं जदों मुश्किलां सी परेशानियां दे विच सीगे तां उहनां नू जदों कहा कि मैं तुहाडे हुण छुटकारा दूंगा। क्योंकि पता है सारियां नू कि किदां 40 साल उहनां ने बियाबान दे विच कढ़ी जदों मूसा उहनां नू कढ़ के लिआया। इसराइल कौम बहुत दुखां च सी, बहुत परेशानियां दे विच सीगी, तां इसे करके उहनां नू तसली देण लई गुनाह की माफ़ी देण लई खुदावन यीशु मसीह इस दुनिया ते आए। उन्हां टाइमां दे विच बहुत बुत प्रस्तियां हुंदियां सीगियां, हाले भी हुंदियां आ, पर वह बुत प्रस्तियां दे विचों वह खुदावन खुदा नूं भुल गए सीगे अपने रचनहारे नूं। और जदों खुदावन खुदा नूं फिर गुस्सा आया तां उहने खुदा अपनी उस वेले तूफान कल्लिया, भूचाल आए और लोकां नूं बहुत तरह तरह दीआं मुसीबतां दे विच दी लंघणा पिया। पर अज साडे लई खुदावन यीशु मसीह ने साडे सारयां दीआं गलतियां नूं, गुनाहां नूं, पापां नूं बख्शण लई अपने प्यारे बेटे नूं कर दिता। यूहन्ना दी अंजील च लिखा होया आ उहदी 3:16 दे विच, क्योंकि बहुत मशहूर आयत हैगी आ। सारे कहिंदे आ कि खुदा ने जहान नाल इन्ना प्यार कि उहने अपना इकलौता बेटा बख्श दिता, और वह इकलौता बेटा खुदावन यीशु मसीह जिहदा जन्मदिन असी मनाउण लगे हाँ। असी उहदे जन्मदिन च खुशियां करिए, असी अपने भैण भरावां नूं तसली प्यार मुहब्बत रल मिल के बैठिए और एक दूसरे दे दुख सुख दे विच साथ देईए। क्योंकि खुशी जिहड़ी हैगी आ खुदावंद खुदा ने साडे बदले खुदावन यीशु मसीह दे जरिए कली हैगी आ। इस करके लिखिया होया आ खुदावन यीशु मसीह दा जन्म इस तरह होया, लूका 2 ते उहदी 3 आयत च लिखिया होया आ, जदों कि यूसुफ दी कुल विचों एक गलील दे इलाके दे पिंड विच नासरत नगर विच दाऊद दे नगर बैतलहम विच यूसुफ अपनी मरियम मंगेतर नूं नाल लैके जनगणना लई, उस वेले जदों मरदमशुमारी हुंदी सीगी तां उह सारे आपो अपने नाम लिखाउण जांदे सी, तां इसे तरह ही उह अपने नाम लिखाउण लई चले गए। क्योंकि यूसुफ दी मंगणी मरियम दे नाल होई सीगी, तां खुदावन यीशु मसीह दे फरिश्ता अपना जदों भेजिया तां उहने कहा कि मरियम तैनूं सलाम मिले, और सलाम जदों उहने कबूल कीता तां उहने कहिंदी आ किदां दा सलाम आ, तां उहने कहा कि तूं पवित्र आत्मा दे नाल गर्भवती होवेगी, एक पुत्र नूं जन्म देवेंगी, तूं उहदा नाम यीशु रखणा। पर दाऊद उहने खुदावंद ने शुरू तों कहा सी कि दाऊद दे घराने विचों, ते ओ दाऊद दी कुल दे विचों सीगे। दाऊद उहनां दे पहले उहनां ने कहा सीगा कि यूसुफ दाऊद दी कुल विचों होवेगा, इस लई ओ गलील दे इलाके पिंड नासरत दे रहण वाला सीगा, और बैतलहम शहर दे विच जा के उहनां ने अपने नाम लिखाउणे सीगे। ते इसे करके उहने कहा कि तुसीं असीं बैतलहम नूं चलीए। मरियम भी उस वेले नाल नाम लिखाउण लई गई, और उहदे जनन दा समां, उहदे बच्चे पैदा होण दा, खुदावन यीशु मसीह दे जन्म दा टाइम नज़दीक सीगा। उह जदों उत्थे गए आ बैतलहम विच, तां उहनां ने मरियम दा ते यीशु मसीह नूं अजे पैदा नहीं सीगे होए, इस लई उहनां ने जा के एक सारियां जगह ते ट्राई कीती कि उहनां नूं जगह मिल जावे, पर उहनां नूं किते रहण नूं जगह नहीं सी मिलदी, क्योंकि उन्होंने अपने आप नूं अजे खुदावन यीशु मसीह का जन्म नहीं सी होया, पर उन्होंने जगह चाहिए सी क्योंकि समा नज़दीक आ गया सीगा। जगह इस तरह से मिलती कि उत्थे बहुत लोग इकट्ठे हो गए सी, यस है ना, मर्दशुमारी पहली सी, इस करके काफ़ी लोग इकट्ठे हो गए सी, ते उन्होंने इस करके जगह नहीं सी मिल रही, ते इस करके उन्होंने है ना एक सराया दे विच जाके जिदा
तबेला कह लईदा आ जिथे पशु बन्ने जाते हैं, तो उत्थे उन्होंने जाके ट्राई की, तो उन्होंने कहा भी साढ़े को जगह तो है नहीं गी, पर तुसी इस जगह के उत्ते तुसी रात कट सकते हैं। और उस वेले पाक कलाम च लिखा हुआ है, जदों अजे वह बैतलहम विच ही सन तां मरियम का जन्म का समा पूरा हो गया, इसलिए उसने अपने जेठे पुत्र नूं जन्म दिता। जेठे पुत्र नूं जन्म दिता, उसने बच्चे नूं कपड़े विच लपेट के खुरली विच रखिया, क्योंकि उसनूं सरा विच थां नहीं सी मिली। पाक कलाम दे विच इह लिखा होया, कोई अपनियां मूंह दियां गल्लां नहीं गईयां जां आपां उदां नहीं कहिंदे, क्योंकि जगह उस वेले इन्ना रश सीगा, जिदां अज क्या हैगे कहिंदे आ कि मरदमशुमारी दे टाइम दे विच बहुत लोग उत्थे इकट्ठे हुए हुए सीगे, तो उन्होंने जगह नहीं मिली। इस करके उन्होंने, क्योंकि जगह किसी नूं मिल, जिहड़े लोग पहलों चले गए सीगे उन्होंने जगह सी, पर खुदावें यीशु मसीह दे लई ਉਹ ਜਗ੍ਹਾ ਹੈ ਨਹੀਂ ਸੀਗੀ ਬੈਤਲਹਮ ਸ਼ਹਿਰ ਦੇ ਵਿੱਚ। ਅਤੇ ਜਦੋਂ ਉਹ ਉਦੋਂ ਚਲੇ ਗਏ ਉੱਥੇ ਬੈਤਲਹਮ ਸ਼ਹਿਰ ਦੇ ਵਿੱਚ, ਤਾਂ ਉਹਨਾਂ ਨੇ ਖੁਦਾਵੰਦ ਯਿਸੂ ਮਸੀਹ ਨੂੰ ਜਨਮ ਦਿੱਤਾ, ਔਰ ਉਹੀ ਸਾਡਾ ਮੁਕਤੀਦਾਤਾ ਨਜਾਤ ਦਿੰਦਾ ਯਿਸੂ ਮਸੀਹ ਇਸ ਦੁਨੀਆਂ ਦੇ ਵਿੱਚ ਚਰਨੀ ਦੇ ਵਿੱਚ ਪੈਦਾ ਹੋ ਕੇ, ਉਸ ਤਬੇਲੇ ਦੇ ਵਿੱਚ ਪੈਦਾ ਹੋਏ, ਚਰਨੀ ਦੇ ਵਿੱਚ ਆਏ, ਔਰ ਉਹਨਾਂ ਦੇ ਰੱਖਣ ਨੂੰ ਜਗ੍ਹਾ ਹੈ ਨਹੀਂ ਸੀਗੀ। ਤਾਂ ਜਦੋਂ ਉਹ ਰਾਤ ਨੂੰ 8 ਐਤ 'ਚ ਲਿਖਿਆ ਹੈ, ਬੈਤਨਹਰ ਨਗਰ ਵਿੱਚ ਮੈਦਾਨ ਵਿੱਚ ਕੁਛ ਚਰਵਾਹੇ ਸੀਗੇ ਜਿਹੜੇ ਆਪਣੀਆਂ ਭੇਡਾਂ ਦੀ ਰਖਵਾਲੀ ਕਰਨ ਡਏ ਸੀਗੇ। ਅਚਾਨਕ ਪ੍ਰਭੂ ਦਾ ਇੱਕ ਸਵਰਗ ਦੂਤ ਉਹਨਾਂ ਦੇ ਕੋਲ ਆ ਕੇ ਖਲੋ ਗਿਆ, ਅਤੇ ਇਸ ਦੇ ਨਾਲ ਹੀ ਪ੍ਰਭੂ ਦਾ ਤੇਜ ਉਹਨਾਂ ਦੇ ਚਾਰੇ ਪਾਸੇ ਚਮਕ ਗਿਆ, ਕਿਉਂਕਿ ਖੁਦਾਵੰਦ ਯਿਸੂ ਮਸੀਹ ਦੁਨੀਆਂ ਦਾ ਨੂਰ ਆ, ਦੁਨੀਆਂ ਦੀ ਰੋਸ਼ਨੀ ਹੈਗੀ ਆ, ਚਮਕ ਗਿਆ। ਚਰਵਾਹੇ ਬਹੁਤ ਡਰ ਗਏ, ਪਰ ਉਹ ਦੂਤ ਨੇ ਉਹਨਾਂ ਨੂੰ ਕਿਹਾ, ਡਰੋ ਨਹੀਂ, ਮੈਂ ਤੁਹਾਡੇ ਲਈ ਇੱਕ ਸ਼ੁਭ ਸਮਾਚਾਰ ਲਿਆਇਆ ਹਾਂ, ਜਿਸ ਨੂੰ ਸੁਣ ਕੇ ਤੁਹਾਨੂੰ ਬਹੁਤ ਖੁਸ਼ੀ ਹੋਵੇਗੀ। ਜਿੱਦਾਂ ਕਿ ਆਪਾਂ ਖੁਦਾਵੰਦ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਹੁਣ ਖੁਸ਼ੀਆਂ ਮਨਾਉਂਦੇ, ਪਰ ਉਸ ਵੇਲੇ ਉਹ ਡਰਦੇ। ਉਹਨਾਂ ਨੂੰ ਕਿਹਾ, ਫਰਿਸ਼ਤਿਆਂ ਨੇ ਉਹਨਾਂ ਨੂੰ ਸੁਨੇਹਾ ਦਿੱਤਾ ਕਿ ਤੁਹਾਡੇ ਲਈ ਬਹੁਤ ਖੁਸ਼ੀ ਖਬਰ ਹੈਗੀ ਆ, ਕਿ ਸੁਣ ਕੇ ਤੁਸੀਂ ਬਹੁਤ ਖੁਸ਼ ਹੋਵੋਗੇ, ਇਹ ਸਾਰੀਆਂ ਲੋਕਾਂ ਦੇ ਲਈ ਹੈ। ਅੱਜ ਦਾਊਦ ਦੇ ਨਗਰ ਬੈਤਲਹਮ ਵਿੱਚ, ਦਾਊਦ ਉੱਥੇ ਦਾ ਰਹਿਣ ਵਾਲਾ ਸੀ ਬੈਤਲਹਮ ਸ਼ਹਿਰ ਦਾ, ਇਸ ਲਈ ਦਾਊਦ ਦੇ ਨਗਰ ਬੈਤਲਹਮ ਵਿੱਚ ਤੁਹਾਡੇ ਲਈ ਇੱਕ ਮੁਕਤੀਦਾਤੇ ਨੇ ਜਨਮ ਲਿਆ ਹੈ, ਇਹ ਪ੍ਰਭੂ ਮਸੀਹ ਹੈ। ਇਸ ਦੀ ਪਛਾਣ ਤੁਹਾਡੇ ਲਈ ਇਹ ਹੋਵੇਗੀ ਕਿ ਤੁਸੀਂ ਇੱਕ ਨਵੇਂ ਜਨਮੇ ਬੱਚੇ ਨੂੰ ਕੁਰਲੀ ਵਿੱਚ ਪਿਆ ਹੋਇਆ ਦੇਖੋਗੇ, ਉਸ ਨੂੰ ਕੁਰਲੀ ਵਿੱਚ ਪਿਆ ਔਰ ਕੱਪੜੇ ਵਿੱਚ ਲਪੇਟਿਆ ਹੋਇਆ ਦੇਖੋਗੇ। ਉਸੇ ਵੇਲੇ ਅਚਾਨਕ ਉਸ ਦੂਤ ਨੇ ਸਵਰਗ ਅਤੇ ਹੋਰ ਸਵਰਗ ਦੂਤਾਂ ਦੇ ਨਾਲ ਪਰਮੇਸ਼ਵਰ ਦੀ ਵਡਿਆਈ ਕਰਦੇ ਹੋਏ ਇਸ ਤਰ੍ਹਾਂ ਕਿਹਾ, ਧਰਮ ਧਾਮ ਵਿੱਚ ਪਰਮੇਸ਼ਵਰ ਦੀ ਵਡਿਆਈ ਹੋਵੇ, ਅਤੇ ਧਰਤੀ ਉੱਤੇ ਉਹਨਾਂ ਮਨੁੱਖਾਂ ਵਿੱਚ ਸ਼ਾਂਤੀ ਜਿਨ੍ਹਾਂ ਤੋਂ ਉਹ ਪ੍ਰਸੰਨਿਆ, ਕਿਉਂਕਿ ਖੁਦਾ ਨੇ ਸਾਰੀ ਦੁਨੀਆਂ ਲਈ ਇਹ ਸ਼ਾਂਤੀ, ਇਹ ਵਡਿਆਈ, ਇਹ ਸਾਰੀ ਇਸੇ ਕਰਕੇ ਘੱਲੀ ਸੀਗੀ। ਖੁਦਾ ਆਪਣੇ ਲੋਕਾਂ ਨੂੰ ਬਹੁਤ ਪਿਆਰ ਕਰਦਾ ਆ, ਔਰ ਆਪਣੇ ਲੋਕਾਂ ਲਈ ਉਹਨੇ ਇਸ ਮੁਕਤੀਦਾਤੇ ਨੂੰ ਖੁਦਾਵੰਦ ਯਿਸੂ ਮਸੀਹ ਨੂੰ ਕਰ ਦਿੱਤਾ ਕਿ ਉਹ ਇਸ ਦੁਨੀਆਂ ਦੇ ਵਿੱਚ ਆ ਕੇ ਤਾਂ ਸਾਡੇ ਗੁਨਾਹਾਂ ਲਈ ਮੁਕਤੀ ਦਾ ਕਾਰਨ ਬਣੇ। ਹਾਂਜੀ, ਉਸਦਾ ਕਿ ਉਹ ਚਾਹੁੰਦਾ ਤਾਂ, ਖੁਦਾ ਚਾਹੁੰਦਾ ਤਾਂ ਉਹ ਆਪ ਕਿਸੇ ਘਰ ਵਿੱਚ ਜਨਮ ਲੈਸਦਾ ਸੀਗਾ, ਕਿਉਂਕਿ ਉਹ ਤਾਂ ਸੀਗਾ ਨਾ ਕਿ ਆਪਣਾ ਬਾਦਸ਼ਾਹ ਦਾ ਬਾਦਸ਼ਾਹ ਸੀ, ਪਰ ਦਿਲ ਦਾ ਇੰਨਾ ਸੀਗਾ ਕਿ ਬਹੁਤ ਹੀ ਦਿਲ ਦਾ ਬਹੁਤ ਹਲੀਮ ਸੀ, ਇਸ ਤੋਂ ਬੜੇ ਕੋਲ ਹਲੀਮ ਸੀ, ਅਤੇ ਇਸ ਕਰਕੇ ਉਹਨੇ ਉੱਥੇ ਲਿਆ, ਜਬਰਤ ਲਿਆ, ਨਹੀਂ ਤਾਂ ਉਹ ਚਾਹੁੰਦਾ ਤਾਂ ਰਾਜੇ ਦੇ ਘਰ ਵੀ ਜਾ ਸਕਦਾ ਸੀਗਾ। ਜਦੋਂ ਗਡਰੀਆਂ ਨੇ ਜਾ ਕੇ ਉਹਨਾਂ ਨੂੰ ਸਾਰਿਆਂ ਨੂੰ ਇਹ ਸੁਨੇਹਾ ਦਿੱਤਾ, ਅਤੇ ਲੋਕ ਦੇਖ ਕੇ ਸੁਣ ਕੇ ਪਹਿਲੋਂ ਬਹੁਤ ਹੈਰਾਨ ਹੋ ਗਏ, ਕਿਉਂਕਿ ਉਹਨਾਂ ਨੇ ਕਿਹਾ, ਅਸੀਂ ਤਾਰਾ ਦੇਖਿਆ ਆ ਜਿਹੜਾ ਸਾਡੇ ਉੱਤੇ ਚਮਕਿਆ, ਔਰ ਉਹ ਰੋਸ਼ਨੀ ਜਿਹੜੀ ਖੁਦਾਵੰਦ ਯਿਸੂ ਮਸੀਹ ਦੇ ਫਰਿਸ਼ਤਿਆਂ ਦੇ ਨਾਲ ਸੀਗੀ ਦਿਖਾਈ ਗਈ, ਕਿਉਂਕਿ ਖੁਦਾਵੰਦ ਯਿਸੂ ਮਸੀਹ ਦੁਨੀਆਂ ਦਾ ਨੂਰ ਸੀਗਾ, ਸਾਰੇ ਪਾਸੇ ਰੋਸ਼ਨੀ ਚਮਕ ਗਈ, ਸਾਰੇ ਪਾਸੇ ਉਜਾਲਾ ਹੀ ਉਜਾਲਾ ਹੋ ਗਿਆ, ਔਰ ਉਜਾਲਾ ਜਿਹੜਾ ਹੈਗਾ ਆ ਉਹ ਖੁਦਾਵੰਦ ਯਿਸੂ ਮਸੀਹ ਆਪ ਹੈਗੇ ਆ। ਔਰ ਇਸੇ ਤਰ੍ਹਾਂ ਹੀ ਯਿਸੂ ਦੇ ਜਨਮ ਯਹੂਦਾ ਦੇ ਦੇਸ਼ ਵਿੱਚ ਨਗਰ ਵਿੱਚ ਬੈਤਲਹਮ ਵਿੱਚ ਹੋਇਆ। ਉਸੇ ਸਮੇਂ ਯਹੂਦਾ ਦੇ ਰਾਜਾ ਉੱਥੇ ਰਾਜ ਕਰਦਾ ਸੀਗਾ, ਹੈਰੋਦੀਸ ਪਾਤਸ਼ਾਹ। ਹੈਰੋਦੀਸ ਪਾਤਸ਼ਾਹ ਜਦੋਂ ਉੱਥੇ ਰਾਜ ਕਰਦਾ ਸੀਗਾ, ਤਾਂ ਉੱਥੇ ਜਿਹੜੇ ਨਜੂਮੀ ਹੁੰਦੇ ਆ, ਨਜੂਮ ਲਾਉਂਦੇ ਆ, ਉਹਨਾਂ ਨੇ ਆ ਕੇ ਤਾਰੇ ਨੂੰ ਮਗਰ ਦੇਖਿਆ ਕਿ ਤਾਰਾ ਕਿੱਥੇ ਜਾਂਦਾ ਆ, ਅਤੇ ਉਹਨਾਂ ਨੂੰ ਪਤਾ ਸੀਗਾ ਕਿ ਇੱਕ ਬਾਦਸ਼ਾਹ ਨੇ ਪੈਦਾ ਹੋਣਾ ਆ। ਉਹ ਹੈਰੋਦੀਸ ਦੇ ਕੋਲ ਗਏ ਔਰ
ਉਹਨੂੰ ਜਾ ਕੇ ਪੁੱਛਿਆ ਮਤੀ ਦੀ ਅੰਜੀਲ ਉਹਦਾ 2 ਬਾਪ ਅਤੇ ਉਹਦੀ 2 ਐਤ 'ਚ ਲਿਖਿਆ ਹੈ ਜੋ ਇਸ ਤਰ੍ਹਾਂ ਪੁੱਛਣ ਲੱਗੇ ਯਹੂਦੀਆਂ ਦੇ ਨਵੇਂ ਜਨਮੇ ਰਾਜਾ ਕਿੱਥੇ ਹਨ ਅਸੀਂ ਉਸਨੂੰ ਉਸਦਾ ਤਾਰਾ ਪੂਰਵ ਵਿੱਚ ਚੜ੍ਹਦਾ ਦੇਖਿਆ ਅਸੀਂ ਉਸਦੇ ਦਰਸ਼ਨ ਕਰਨ ਲਈ ਆਏ ਹਾਂ ਅੱਛਾ ਤਾਰਾ ਚੜ੍ਹਿਆ ਸੀ ਉਹਨੂੰ ਫਾਲੋ ਕਰਦੇ ਗਏ ਯੈਸ ਅਤੇ ਉਹ ਜਾ ਕੇ ਉੱਥੇ ਬਾਦਸ਼ਾਹ ਦੇ ਮੇਲਾ ਪ੍ਰੋਜੈਕਟ ਹੈ ਉੱਥੇ ਬੈਤਲਹਮ ਸ਼ਹਿਰ ਦੇ ਵਿੱਚ ਹੈ ਨਾ ਅਤੇ ਅਸੀਂ ਉਹਨੂੰ ਸਜਦਾ ਕਰਨ ਲਈ ਆਏ ਹਾਂ ਜਦੋਂ ਹੈਰੋਦੀਸ ਰਾਜਾ ਨੂੰ ਇਹ ਸੁਣਿਆ ਤਾਂ ਉਹ ਆਪਣੇ ਨਾਲ ਯਰੂਸ਼ਲਮ ਅਤੇ ਯਰੂਸ਼ਲਮ ਨਾਲ ਸਾਰੇ ਵਿੱਚ ਉਸਨੇ ਯਰੂਸ਼ਲਮ ਸ਼ਹਿਰ ਦੇ ਬਹੁਤ ਸਾਰੇ ਲੋਕਾਂ ਨੂੰ ਸੱਦਿਆ ਉਹ ਬਹੁਤ ਘਬਰਾ ਗਿਆ ਜੋ ਪੰਡਿਤ ਸੀਗੇ ਜੋ ਗ੍ਰੰਥੀ ਸੀਗੇ ਉਹਨਾਂ ਸਾਰਿਆਂ ਨੂੰ ਪੁੱਛਿਆ ਕਿ ਤੁਸੀਂ ਇਕੱਠੇ ਹੋ ਕੇ ਇਹ ਦੱਸੋ ਕਿ ਜਿਹੜਾ ਨਵਾਂ ਰਾਜਾ ਪੈਦਾ ਹੋਇਆ ਆ ਉਹ ਕਿੱਥੇ ਹੈਗਾ ਆ ਉਹਨਾਂ ਨੇ ਜਨਮ ਕਿੱਥੇ ਹੋਇਆ ਆ 5 ਐਤ ਲਿਖਿਆ ਉਹਨਾਂ ਨੇ ਉੱਤਰ ਦਿੱਤਾ ਯਹੂਦਾ ਦੇ ਨਗਰ ਬੈਤਲਹਮ ਵਿੱਚ ਜਦੋਂ ਕਿ ਅਸੀਂ ਯਹੂਦਾ ਦੇ ਨਗਰ ਬੈਤਲਹਮ ਵਿੱਚ ਇਸ ਬਾਰੇ ਨਬੀਆਂ ਦੇ ਰਾਹੀਂ ਲਿਖਿਆ ਗਿਆ ਸੀਗਾ ਔਰ ਬਾਦਸ਼ਾਹ ਨੂੰ ਇਹ ਜਦੋਂ ਗੱਲ ਦੱਸੀ ਗਈ ਅਤੇ ਬਾਦਸ਼ਾਹ ਬਹੁਤ ਉਹਦੇ ਦਿਲ 'ਚ ਹਲਚਲ ਮੱਚ ਗਈ ਕਿ ਮੈਂ ਬਾਦਸ਼ਾਹ ਹੈਗਾ ਹਾਂ ਅਤੇ ਮੇਰੇ ਤੋਂ ਹੋਰ ਬਾਦਸ਼ਾਹ ਕੌਣ ਪੈਦਾ ਹੋ ਗਿਆ ਜਿਹੜਾ ਮੈਨੂੰ ਪਤਾ ਨਹੀਂ ਡਰ ਗਿਆ ਮਤਲਬ ਘਬਰਾ ਗਿਆ ਡਰ ਗਿਆ ਕਿ ਮੈਂ ਕਿਸੇ ਹੋਰ ਨੇ ਮੇਰੀ ਬਾਦਸ਼ਾਹ ਹੀ ਖੋਲ੍ਹਣੀ ਇਸੇ ਕਰਕੇ ਉਹਨੇ ਕਿਹਾ ਕਿ ਕੌਣ ਹੈਗਾ ਆ ਤਾਂ ਸਾਰੇ ਨਜੂਮੀਆਂ ਨੂੰ ਇਕੱਠੇ ਕਰਕੇ ਸਾਰੇ ਲੋਕਾਂ ਨੂੰ ਪਬਲਿਕ ਨੂੰ ਇਕੱਠੀ ਕਰਕੇ ਜੋ ਉੱਥੇ ਦੇ ਪ੍ਰੀਸਟ ਸੀਗੇ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਦੱਸੋ ਮੈਨੂੰ ਕਿ ਉਹ ਨਵਾਂ ਜਨਮਿਆ ਰਾਜਾ ਕਿੱਥੇ ਹੈਗਾ ਕਿਉਂਕਿ ਤੇਰੇ ਵਿੱਚ ਇੱਕ ਸਰਦਾਰ ਪੈਦਾ ਹੋਵੇਗਾ ਜੋ ਤੇਰੇ ਲੋਕਾਂ ਇਸਰਾਈਲੀਆਂ ਦੀ ਗਵਾਹੀ ਕਰੇਗਾ ਕਲਾਮ ਇਸ ਤਰ੍ਹਾਂ ਲਿਖਦਾ ਹੈ ਉਹਦੀ ਮਤੀ ਦੀ ਅੰਜੀਲ ਦੀ 2:7 ਲਿਖਿਆ ਹੈ ਇਸੇ ਲਈ ਹੈਰੋਦੀਸ ਨੇ ਪੰਡਿਤਾਂ ਨੂੰ ਗੁਪਤ ਤੌਰ 'ਤੇ ਸੱਦਿਆ ਕਿਉਂਕਿ ਉਹ ਘਬਰਾਉਂਦਾ ਸੀਗਾ ਗੁਪਤ ਤੌਰ 'ਤੇ ਸੱਦਿਆ ਕਿ ਇਸ ਤਰ੍ਹਾਂ ਠੀਕ ਉਸ ਸਮੇਂ ਤਾਰਾ ਠੀਕ ਕਿਸ ਤਰ੍ਹਾਂ ਦਿਖਾਈ ਦਿੱਤਾ ਸੀ ਫਿਰ ਉਹਨਾਂ ਨੇ ਕਿਹਾ ਕਹਿਣ ਵਿਦਾ ਕਰ ਦਿੱਤਾ ਜਾਓ ਅਤੇ ਬੱਚੇ ਦੇ ਬਾਰੇ ਠੀਕ ਠੀਕ ਪਤਾ ਕਰੋ ਜਦੋਂ ਉਹ ਮਿਲ ਜਾਵੇ ਤਾਂ ਮੈਨੂੰ ਵੀ ਆ ਕੇ ਦੱਸਿਓ ਪਰ ਉਹਦੇ ਦਿਲ ਦੇ ਵਿੱਚ ਬਹੁਤ ਪਰੇਸ਼ਾਨੀ ਸੀਗੀ ਕਿ ਮੈਨੂੰ ਮੇਰੇ ਤੋਂ ਬਗੈਰ ਰਾਜਾ ਇੱਥੇ ਕੌਣ ਰਾਜ ਕਰ ਸਕਦਾ ਆ ਤਾਂ ਜੋ ਮੈਂ ਜਾ ਕੇ ਮੈਂ ਵੀ ਉਸ ਜਾ ਕੇ ਦਰਸ਼ਨ ਕਰਾਂ ਅਤੇ ਰਾਜਾ ਦੀ ਗੱਲ ਸੁਣ ਕੇ ਉਹ ਚਲੇ ਗਏ ਰਾਹ ਵਿੱਚ ਉਹਨਾਂ ਨੂੰ ਵੀ ਇੱਕ ਤਾਰਾ ਦੇਖਿਆ ਜਿਹੜਾ ਉਹਨਾਂ ਪੂਰਬ ਵਿੱਚ ਦੇਖਿਆ ਸੀ ਇਸ ਤਰ੍ਹਾਂ ਉਹਨਾਂ ਦੇ ਅੱਗੇ ਅੱਗੇ ਚੱਲ ਰਿਹਾ ਸੀ ਜਿੱਥੇ ਬੱਚਾ ਸੀਗਾ ਤਾਰਾ ਫਿਰ ਉਹਨਾਂ ਨੂੰ ਉੱਥੇ ਲੈ ਕੇ ਚਲਾ ਗਿਆ ਜਿੱਥੇ ਖੁਦਾਵਾਂ ਯਿਸੂ ਮਸੀਹ ਸੀਗੇ ਤਾਰਾ ਉਹਨਾਂ ਦੇ ਅੱਗੇ ਅੱਗੇ ਚੱਲਦਾ ਰਿਹਾ ਫਿਰ ਉਹ ਘਰ ਦੇ ਅੰਦਰ ਗਏ ਅਤੇ ਬੱਚੇ ਨੂੰ ਅਤੇ ਮਾਤਾ ਮਰੀਅਮ ਨੂੰ ਨਾਲ ਦੇਖਿਆ ਉਹਨਾਂ ਗੋਡੇ ਭਰਨੇ ਹੋ ਕੇ ਬੱਚੇ ਦੇ ਸਾਹਮਣੇ ਸਿਰ ਝੁਕਾਏ ਅਤੇ ਆਪਣੇ ਥੈਲੇ ਖੋਲ੍ਹ ਕੇ ਆਪਣੇ ਥੈਲਿਆਂ ਵਿੱਚੋਂ ਉਹਨਾਂ ਨੂੰ ਸੋਨਾ ਮੁਰ ਅਤੇ ਲੁਬਾਨ ਭੇਂਟ ਕੀਤਾ ਔਰ ਖੁਦਾਵਾਂ ਯਿਸੂ ਮਸੀਹ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਇਹ ਭੇਂਟਾਂ ਲਿਆ ਕੇ ਰੱਖ ਦਿੱਤੀਆਂ ਕਿ ਇਹ ਬਾਦਸ਼ਾਹਾਂ ਦਾ ਬਾਦਸ਼ਾਹ ਆ ਬਾਦਸ਼ਾਹ ਨੂੰ ਸੋਨਾ ਦਿੰਦੇ ਆ ਔਰ ਇਸ ਕਰਕੇ ਉਹਨਾਂ ਨੇ ਇਹ ਲਿਆ ਕੇ ਦਿੱਤੀਆਂ ਚੀਜ਼ਾਂ ਕਿ ਸੋਨਾ ਮੁਰ ਅਤੇ ਲੁਬਾਨ ਪਰ ਲੁਬਾਨ ਜਿਹੜਾ ਸੀਗਾ ਅਤੇ ਮੁਰ ਜਿਹੜਾ ਸੀਗਾ ਉਹ ਖੁਦਾਵਾਂ ਯਿਸੂ ਮਸੀਹ ਦੇ ਲਈ ਬਾਦਸ਼ਾਹ ਤਾਂ ਸੀਗਾ ਪਰ ਉਹਨਾਂ ਦਿਨਾਂ ਵਿੱਚ ਉਹਨਾਂ ਨੇ ਇਸੇ ਕਰਕੇ ਦਿੱਤਾ ਸੀਗਾ ਕਿ ਮੁਰ ਜਿਹੜਾ ਸੀਗਾ ਉਹ ਖੁਦਾਵਾਂ ਯਿਸੂ ਮਸੀਹ ਨੂੰ ਪਹਿਲੋਂ ਹੀ ਮੌਤ ਦਾ ਨਿਸ਼ਾਨ ਦੱਸ ਦਿੱਤਾ ਸੀਗਾ ਕਿ ਉਹ ਖੁਦਾਵਾਂ ਯਿਸੂ ਮਸੀਹ ਦੀ ਮੌਤ ਦਾ ਐਲਾਨ ਉਸੇ ਵੇਲੇ ਹੋ ਗਿਆ ਫਿਰ ਪਰਮੇਸ਼ੁਰ ਵੱਲੋਂ ਸੁਪਨੇ ਵਿੱਚ ਚੇਤਾਵਨੀ ਪਾ ਕੇ ਹੈਰੋਦੀਸ ਕੋਲ ਤੁਸੀਂ ਉਹਨਾਂ ਨੂੰ ਕਿਹਾ ਤੁਸੀਂ ਮੁੜ ਕੇ ਨਹੀਂ ਜਾਣਾ ਫਰਿਸ਼ਤੇ ਨੇ ਉਹਨੂੰ ਕਿਹਾ ਜਦੋਂ ਸੁੱਤੇ ਪਏ ਸੀ ਰਾਤ ਨੂੰ ਅਤੇ ਉਹਨਾਂ ਨੂੰ ਦਰਸ਼ਨ ਦਿੱਤੇ ਕਿ ਤੁਸੀਂ ਮੁੜ ਕੇ ਹੈਰੋਦੀਸ ਦੇ ਬਾਦਸ਼ਾਹ ਦੇ ਕੋਲ ਨਹੀਂ ਜਾਣਾ ਕਿਉਂਕਿ ਤੁਸੀਂ ਉਹਦੇ ਪੰਡਿਤ ਚਲੇ ਗਏ ਜਾਣ ਦੇ ਪਿੱਛੋਂ ਪ੍ਰਭੂ ਦੇ ਇੱਕ ਸਵਰਗਦੂਤ ਨੇ ਯੂਸਫ ਨੂੰ ਸੁਪਨੇ ਵਿੱਚ ਦਰਸ਼ਨ ਦੇ ਕੇ ਕਿਹਾ ਉੱਠ ਅਤੇ ਆਪਣੇ ਮਾਂ ਨੂੰ ਅਤੇ ਬੱਚੇ ਨੂੰ ਲੈ ਕੇ ਮਿਸਰ ਨੂੰ ਚਲਿਆ ਜਾ ਕਿਉਂਕਿ ਹੈਰੋਦੀਸ ਬਾਦਸ਼ਾਹ ਦੇ ਦਿਲ 'ਚ ਬਹੁਤ ਕਰੋਧ ਸੀ ਬਹੁਤ ਗੁੱਸਾ ਸੀਗਾ ਔਰ ਉਹਨੇ ਹੁਕਮ ਦੇ ਦਿੱਤਾ ਸੀਗਾ ਕਿ ਜਿਹੜੇ 2 ਸਾਲ ਤੋਂ ਥੱਲੇ ਬੱਚੇ ਹੈਗੇ ਆ ਉਹਨਾਂ ਨੂੰ ਮਰਵਾ ਦਿੱਤਾ ਜਾਵੇ ਔਰ ਪੰਡਿਤਾਂ ਨੇ ਉਹਨੂੰ ਦੱਸਿਆ ਨੀਗਾ ਪੰਡਿਤ ਜਿਹੜੇ ਸੀਗੇ ਕਲਾਮ 'ਚ ਲਿਖਿਆ ਹੋਇਆ ਕਿ ਉਹ ਆਪਣੇ ਰਾਹ ਚਲੇ ਗਏ
ਔਰ ਕਿਉਂਕਿ ਫਰਿਸ਼ਤੇ ਨੇ ਉਹਨਾਂ ਨੂੰ ਦੱਸ ਦਿੱਤਾ ਸੀਗਾ। ਮਤਲਬ 2 ਸਾਲ ਵੀ ਵੇਟ ਕਰਦਾ ਰਿਹਾ ਅਤੇ ਉਹਨਾਂ ਨੇ ਫਿਰ ਮਿਸਰ ਦੇ ਵਿੱਚ ਜਾ ਕੇ ਦੋ ਸਾਲ ਦੇ ਬੱਚੇ ਜਿਹੜੇ ਸੀਗੇ ਉਹਨਾਂ ਨੂੰ ਮਰਵਾ ਦਿੱਤਾ। ਪਰ ਫਰਿਸ਼ਤੇ ਨੇ ਉਹਨਾਂ ਨੂੰ ਕਿਹਾ ਕਿ ਤੂੰ ਤਾਂ ਮਰੀਅਮ ਦੇ ਯੂਸਫ ਨੂੰ ਕਿਹਾ, ਮਰੀਅਮ ਨੂੰ ਅਤੇ ਬੱਚੇ ਨੂੰ, ਖੁਦਾਵੰਦ ਯਿਸੂ ਮਸੀਹ ਨੂੰ ਲੈ ਕੇ ਮਿਸਰ ਵਿੱਚ ਚਲ ਜਾ, ਕਿਉਂਕਿ ਹੈਰੋਦੀਸ ਬਹੁਤ ਗੁੱਸੇ ਸੀਗਾ। ਔਰ ਜਿੰਨੀ ਦੇਰ ਹੈਰੋਦੀਸ ਉੱਥੇ ਰਿਹਾ ਜਿੰਦਾ ਰਿਹਾ ਤਾਂ ਖੁਦਾਵੰਦ ਯਿਸੂ ਮਸੀਹ ਮਿਸਰ ਦੇ ਵਿੱਚ ਰਹੇ। ਇਸੇ ਤਰ੍ਹਾਂ ਕਲਾਮ ਦੀਆਂ ਗੱਲਾਂ ਨਬੀਆਂ ਦੇ ਰਾਹੀਂ ਇਹ ਹੁੰਦੀਆਂ, ਕਿਉਂਕਿ ਖੁਦਾਵੰਦ ਯਿਸੂ ਮਸੀਹ ਇਸੇ ਕਰਕੇ ਦੁਨੀਆਂ ਦੇ ਵਿੱਚ ਆਪਣੇ ਲੋਕਾਂ ਨੂੰ ਛੁਟਕਾਰਾ ਦੇਣ ਲਈ ਆਏ ਆ, ਜਿੱਦਾਂ ਹੁਣ ਲਿਖਿਆ ਹੋਇਆ ਜਿਸ਼ਾਇਆ ਨਬੀ ਦੇ ਵਿੱਚ, ਕਿਉਂਕਿ ਉਹਨਾਂ ਦੀਆਂ ਗੱਲਾਂ ਜਿਹੜੀਆਂ ਸੀ ਉਹ ਪੂਰੀਆਂ ਹੋਣੀਆਂ ਸੀਗੀਆਂ ਕਿ ਤਦ ਉਹਨਾਂ ਨੇ ਕਿਹਾ। 6:9 ਹੈ ਅਤੇ ਜਿਸ ਤਰ੍ਹਾਂ ਲਿਖਿਆ ਹੋਇਆ ਆ, ਨੌ ਦੀ 6 'ਚ ਲਿਖਿਆ ਹੋਇਆ ਹੈ, ਸਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ, ਇੱਕ ਪੁੱਤਰ ਸਾਨੂੰ ਦਿੱਤਾ ਗਿਆ ਜੋ ਸਾਡੇ ਉੱਤੇ ਰਾਜ ਕਰੇਗਾ। ਸਾਡੇ ਉੱਤੇ ਰਾਜ ਕਰਨ ਲਈ ਖੁਦਾਵੰਦ ਯਿਸੂ ਮਸੀਹ ਨੂੰ ਖੁਦਾ ਪਹਿਲੇ ਉਹਦੇ ਨਬੀਆਂ ਦੇ ਥਰੂ ਕਿਹਾ ਗਿਆ ਸੀਗਾ ਕਿ ਉਹ ਸਾਡਾ ਬਾਦਸ਼ਾਹ ਆ, ਸਾਡਾ ਮੁਕਤੀਦਾਤਾ ਆ, ਉਹ ਸਾਡੇ ਲੋਕਾਂ ਦੇ ਲਈ ਆ ਕੇ ਉਸਦੀ ਸ਼ਾਹੀ ਅਤੇ ਸਾਡੇ ਲਈ ਬੱਚਾ ਪੈਦਾ ਹੋਇਆ, ਸਾਨੂੰ ਪੁੱਤਰ ਦਿੱਤਾ ਗਿਆ ਅਤੇ ਜੋ ਸਾਡੇ 'ਤੇ ਰਾਜ ਕਰੇਗਾ ਉਹਦਾ ਨਾਂ ਇਸ ਤਰ੍ਹਾਂ ਲਿਆ ਜਾਵੇਗਾ, ਉਹਨੂੰ ਬਹੁਤ ਇੱਜ਼ਤ ਰਿਸਪੈਕਟ ਦਿੱਤੀ ਜਾਵੇਗੀ, ਉਹਦਾ ਸਲਾਹਕਾਰ ਹੋਊਗਾ, ਅਦਭੁਤ ਸਲਾਹਕਾਰ, ਜਿੱਦਾਂ ਦੀ ਸਲਾਹ ਕੋਈ ਇਨਸਾਨ ਦੇ ਨਹੀਂ ਸਕਦਾ, ਸਲਾਹਕਾਰ ਹੋਊਗਾ, ਅਨੰਤੀ ਪਿਤਾ ਅਤੇ ਸ਼ਾਂਤੀ ਦਾ ਰਾਜਕੁਮਾਰ। ਸਾਰੇ ਦਿਲਾਂ 'ਚ ਸ਼ਾਂਤੀ ਭੇਜਦਾ ਆ, ਸੁਲਹ ਸਫਾਈ ਦਾ ਪੈਗਾਮ ਦਿੰਦਾ ਆ, ਔਰ ਸਾਰੀ ਦੁਨੀਆ ਦਾ ਅਨੰਤੀ ਪਿਤਾ ਹੋਊਗਾ। ਉਸਦੀ ਸ਼ਾਹੀ ਸ਼ਕਤੀ ਵੱਧਦੀ ਜਾਵੇਗੀ ਅਤੇ ਉਸਦੇ ਰਾਜ ਵਿੱਚ ਹਮੇਸ਼ਾ ਸ਼ਾਂਤੀ ਰਹੇਗੀ। ਉਹ ਰਾਜਾ ਦਾਊਦ ਦੀ ਗੱਦੀ ਦਾ ਉੱਤਰ ਅਧਿਕਾਰੀ ਹੋਵੇਗਾ, ਉਸਦੀ ਰਾਜ ਸ਼ਕਤੀ ਦਾ ਅਧਿਕਾਰ ਲੈ ਕੇ ਅੰਤ ਤੱਕ ਹੋਵੇਗਾ, ਭਲਾਈ ਅਤੇ ਨਿਆਂ ਸਵਰਗ ਸ਼ਕਤੀਮਾਨ ਪ੍ਰਭੂ ਦਾ ਇਹੀ ਹੋਵੇਗਾ। ਇਸੇ ਕਰਕੇ ਆਪਾਂ ਕਹਿੰਦੇ ਹਾਂ ਸ਼ਾਂਤੀ ਦਾ ਰਾਜਕੁਮਾਰ, ਸੁਲ੍ਹਾ ਦਾ ਸ਼ਹਿਜ਼ਾਦਾ, ਬਾਦਸ਼ਾਹਾਂ ਦਾ ਬਾਦਸ਼ਾਹ, ਸਾਡਾ ਖੁਦਾਵੰਦ ਯਿਸੂ ਮਸੀਹ, ਜਿਹਦੇ ਵਿੱਚ ਪਿਆਰ ਆ, ਜਿਹਦੇ 'ਚ ਤਸੱਲੀ ਆ, ਜਿਹਦੇ 'ਚ ਸ਼ਾਂਤੀ ਆ। ਜਦੋਂ ਅਸੀਂ ਮੁਸੀਬਤਾਂ 'ਚ, ਦੁੱਖਾਂ ਦੇ ਵਿੱਚ, ਪਰੇਸ਼ਾਨੀਆਂ ਦੇ ਵਿੱਚ ਹੁੰਦੇ ਤਾਂ ਅਸੀਂ ਆਪਣੇ ਮੁਕਤੀਦਾਤਾ ਨੂੰ ਪੁਕਾਰਦੇ ਹਾਂ, ਯਾਦ ਕਰਦੇ ਹਾਂ, ਕਿਉਂਕਿ ਉਹ ਸਾਨੂੰ ਤਸੱਲੀ ਦਿੱਤਾ, ਸਾਨੂੰ ਸ਼ਾਂਤੀ ਦਿੱਤਾ, ਸਾਡੇ ਦਿਲਾਂ ਦੇ ਵਿੱਚ ਉਹਦਾ ਪਿਆਰ ਹਮੇਸ਼ਾ ਰਹਿੰਦਾ ਆ। ਸਾਨੂੰ ਕੋਈ ਵੀ ਪ੍ਰੋਬਲਮ ਨਾ ਹੋਵੇ ਅਤੇ ਸਾਨੂੰ ਯਿਸੂ ਮਸੀਹ ਦਾ ਨਾਂ ਲੈਣਾ ਚਾਹੀਦਾ ਅਤੇ ਉਹ ਹੀ ਖੁਦਾ ਯਿਸੂ ਮਸੀਹ ਆਉਂਦਾ ਆ, ਉਹ ਹਮੇਸ਼ਾ ਉਹਦਾ ਸਾਡੇ ਨਾਲ ਹੀ ਰਹਿੰਦਾ ਅਤੇ ਉਹ ਤੁਹਾਡੇ ਦੁੱਖ ਸੁਣਦਾ ਆ, ਉਹ ਸਾਡਾ ਬਾਪ ਆ। ਅਤੇ ਸਾਨੂੰ ਕੋਈ ਵੀ ਪ੍ਰੋਬਲਮ ਹੋਵੇ ਤਾਂ ਆਪਾਂ ਦੁਆ ਮੰਗੋ ਅਤੇ ਉਹਦੇ ਕੋਲ ਜਾ ਕੇ ਆਪਣੀ ਰਿਕੁਐਸਟ ਕਰੋ ਵੀ ਮੈਨੂੰ ਇਹ ਪ੍ਰੋਬਲਮ ਹੈ ਦੂਰ ਕਰ, ਪਰ ਯਿਸੂ ਮਸੀਹ ਜ਼ਰੂਰ ਦੂਰ ਕਰਦਾ, ਪਰ ਤੁਹਾਡੀ ਦੁਆਵਾਂ ਜ਼ਰੂਰ ਸੁਣਦਾ। ਇਸ ਕਰਕੇ ਹਮੇਸ਼ਾ ਹੀ ਆਪਣਾ ਯਕੀਨ ਰੱਖੋ ਕਿ ਜਿਹੜੀ ਦੁਆ ਮੰਗੀ ਆ ਖੁਦਾ ਨੇ ਤੁਹਾਡੀ ਸੁਣ ਲਈ ਆ। ਯਸ਼ਾਇਆ ਨਬੀ ਦੇ 7:14 ਦੇ ਵਿੱਚ 14 ਆਇਤ 'ਚ ਇਸ ਤਰ੍ਹਾਂ ਲਿਖਿਆ ਹੋਇਆ ਹੈਗਾ ਆ, ਫਿਰ ਮੁੜ ਕੇ ਇਹੀ ਗੱਲ ਦੁਹਰਾਈ ਗਈ ਹੈਗੀ ਆ, ਪਰ ਪ੍ਰਭੂ ਆਪ ਸਾਨੂੰ ਤੁਹਾਨੂੰ 3 ਚਿੰਨ੍ਹ ਦੇਵੇਗਾ ਕਿ ਇੱਕ ਜਵਾਨ ਔਰਤ ਗਰਭਵਤੀ ਹੋਵੇਗੀ ਅਤੇ ਪੁੱਤਰ ਨੂੰ ਜਨਮ ਦੇਵੇਗੀ। ਔਰ ਨਬੀਆਂ ਨੇ ਵੀ ਵਾਰ-ਵਾਰ ਇਸੇ ਤਰ੍ਹਾਂ ਲਿਖ ਦਿੱਤਾ, ਕਿਉਂਕਿ ਖੁਦਾਵੰਦ ਯਿਸੂ ਮਸੀਹ ਦਾ ਆਉਣਾ ਸਾਰੀ ਦੁਨੀਆ ਦੇ ਲਈ ਪਹਿਲਾਂ ਹੀ ਖੁਸ਼ਖਬਰੀ ਦਾ ਪੈਗਾਮ ਦਿੱਤਾ ਗਿਆ ਸੀਗਾ ਕਿ ਇੱਕ ਕੁਆਰੀ ਗਰਭਵਤੀ ਹੋਵੇਗੀ ਅਤੇ ਪੁੱਤਰ ਨੂੰ ਜਨਮ ਦੇਵੇਗੀ ਅਤੇ ਉਸਦਾ ਨਾਂ ਇਮਾਨੁਅਲ ਰੱਖਿਆ ਜਾਵੇਗਾ। ਇਮਾਨੁਅਲ ਹੈਗਾ ਆ, ਖੁਦਾ ਸਾਡੇ ਨਾਲ ਹੈ, ਉਹਦਾ ਮਤਬਲ ਇਹ 'ਚ ਲਿਖਿਆ ਹੋਇਆ ਆ ਕਿ ਉਹ ਜਵਾਨ ਹੋਣ ਤੱਕ ਅਤੇ ਸ਼ਾਇਦ ਅਤੇ ਉਹ ਆਪਣੇ ਲੋਕਾਂ ਦੇ ਵਿੱਚ ਰਹੇਗਾ। ਖੁਦਾਵੰਦ ਯਿਸੂ ਮਸੀਹ ਦੀ ਮਨਾਦੀ, ਉਹਦਾ ਪ੍ਰਚਾਰ, ਉਹਦੇ ਆਉਣ ਦੀ ਖੁਸ਼ਖਬਰੀ ਸ਼ੁਰੂ ਤੋਂ ਹੀ ਸਾਰੇ ਲੋਕਾਂ ਦੇ ਵਿੱਚ ਇਹ ਫੈਲਦੀ ਗਈ, ਦੱਸਦੇ ਗਏ, ਕਿਉਂਕਿ ਨਬੀਆਂ ਦੇ ਰਾਹੀਂ ਇਹ ਜਿਹੜੀਆਂ ਗੱਲਾਂ ਕਹੀਆਂ ਗਈਆਂ ਸੀ, ਖੁਦਾ ਨੇ ਉਹਨਾਂ ਨੂੰ ਦੱਸਿਆ ਸੀਗਾ ਕਿ ਸਾਡੇ ਲਈ ਇੱਕ ਮੁਕਤੀਦਾਤਾ ਆਉਣਾ ਹੈ। ਔਰ ਮੁਕਤੀਦਾਤਾ ਜਦੋਂ ਸਾਡੇ ਵਿੱਚ ਆ ਜਾਂਦਾ ਆ, ਹੁਣ ਵੀ ਅਸੀਂ ਖੁਦਾਵੰਦ ਯਿਸੂ ਮਸੀਹ ਦਾ ਜਨਮ ਹੋਇਆ ਔਰ ਖੁਦਾਵੰਦ ਯਿਸੂ ਮਸੀਹ ਸਾਡੇ ਗੁਨਾਹਾਂ ਬਦਲੇ, ਪਾਪਾਂ ਬਦਲੇ ਇਸ ਦੁਨੀਆਂ 'ਤੇ ਆਏ, ਪਰ ਸਾਡੇ ਦੁੱਖਾਂ ਨੂੰ ਲੈ ਲਿਆ। ਖੁਦਾਵੰਦ ਯਿਸੂ ਮਸੀਹ ਨੇ ਆਪਣੇ ਜ਼ਿੰਦਗੀ ਇਸ ਦੁਨੀਆਂ ਦੇ ਵਿੱਚ ਗੁਜ਼ਾਰੀ। ਅਸੀਂ ਵੀ ਜਦੋਂ ਆਪਣੇ ਜਿੱਦਾਂ ਜਿੱਦਾਂ ਉਮਰ ਕੱਦ ਦੇ ਵਿੱਚ ਵੱਧਦੇ ਜਾਂਦੇ, ਸਾਡੇ ਵੀ ਵਾਰ ਵਾਰ ਜਨਮ ਦਿਨ ਆਉਂਦੇ, ਬਰਥਡੇ ਆਉਂਦੇ, ਖੁਦਾਵੰਦ ਯਿਸੂ ਮਸੀਹ ਦਾ ਜਨਮ ਵੀ ਹਰ ਸਾਲ ਆਉਂਦਾ, ਹਰ ਲੋਕ ਮਨਾਉਂਦੇ ਆ, ਪਰ ਉਹ ਜਿਹੜਾ ਸਾਡੇ ਲਈ ਸ਼ਾਂਤੀ ਦਾ ਰਾਜਕੁਮਾਰ ਆ, ਸੁਲ੍ਹਾ ਦਾ ਸ਼ਹਿਜ਼ਾਦਾ, ਬਾਦਸ਼ਾਹਾਂ ਦਾ ਬਾਦਸ਼ਾਹ ਆ, ਪਿਤਾ ਪਰਮੇਸ਼ਵਰ, ਜਿਹੜਾ ਸਾਡੇ ਬਦਲੇ ਆਪਣੀ ਜਾਨ ਉਹਨੇ ਤੱਕ ਕੁਰਬਾਨ ਕਰ ਦਿੱਤੀ ਕਿ ਅਸੀਂ ਬਚਾਏ ਜਾਈਏ, ਸਾਨੂੰ ਗੁਨਾਹਾਂ ਦੀ ਮਾਫ਼ੀ ਦੇਣ ਲਈ,
अपने आप नूं सूली ते चढ़ा दिता ताकि असी उहदे खून बहाउण दे नाल असी शिफा पा लई आ। असी खुदा ने सानूं अपने बेटे बेटियां होण दा हक दे दिता क्योंकि खुदावें यीशु मसीह दे नाल असी भी अपनी जिंदगी दे विच पहलो खुदावें यीशु मसीह दे नाल जदों असी बपतिस्मा लैंदे आ कहा है कि तुसीं उही जिहड़ा यकीन करूगा और मेरे नाँ ते बपतिस्मा लऊगा ते उही बचाया जाऊगा। हुण असी जिन्ने भैण भरा सारे हैगे आ जिहड़े खुदावें यीशु मसीह नूं जाणदे आ बपतिस्मा लैंदे आ और बपतिस्मा लैणा बहुत जरूरी हैगा आ ताइयों असी उस बादशाही दे विच जा सकदे आ। खुदा ने कहा राह हक तां जिंदगी मैं आ, मेरे तो सिवा बाप दे कोल कोई जा नहीं सकदा और असी उस राह दे उत्ते चलण लई तैयार आ चलदे आ। पर जिहड़े भैण भरा अजे दूर आ नहीं जांदे नहीं जाणदे कि खुदावें यीशु मसीह साडे लई की माने रखदे आ ਉਹ ਇਸ ਜਾਣ ਜਾਣ ਕੇ ਖੁਦਾਵਾਂ ਯਿਸੂ ਮਸੀਹ ਸਾਡੇ ਲਈ ਸਾਡੀ ਦੁਨੀਆ ਦੇ ਵਿੱਚ ਇਸੇ ਕਰਕੇ ਆਏ ਕਿ ਸਾਡੇ ਗੁਨਾਹਾਂ ਨੂੰ ਬਿਮਾਰਾਂ ਨੂੰ ਸ਼ਿਫਾ ਦਿੱਤੀ ਗਲਤ ਸਾਡੇ ਗੁਨਾਹਾਂ ਨੂੰ ਮਾਫ਼ ਕੀਤਾ ਮੁਰਦਿਆਂ ਨੂੰ ਜ਼ਿੰਦਾ ਕੀਤਾ ਔਰ ਸਾਨੂੰ ਹਮੇਸ਼ਾ ਦੀ ਜ਼ਿੰਦਗੀ ਦੇਣ ਦਾ ਵਾਅਦਾ ਕੀਤਾ ਹੈ। ਅਸੀਂ ਆਪਣੇ ਰਚਨਹਾਰੇ ਨੂੰ ਹਮੇਸ਼ਾ ਯਾਦ ਰੱਖੀਏ ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਇੱਕੋ ਹੀ ਕੰਮ ਹੋਣਾ ਚਾਹੀਦਾ ਸਾਡਾ ਰਚਨਹਾਰਾ ਸਾਡਾ ਖੁਦਾ ਬਾਪ ਜਿਹਨੇ ਸਾਨੂੰ ਬਣਾਇਆ ਔਰ ਜਿਹਨੇ ਖੁਦਾ ਬਾਪ ਨੇ ਆਪਣੇ ਬੇਟੇ ਨੂੰ ਸਾਡੇ ਬਦਲੇ ਘੱਲਿਆ ਕਿ ਅਸੀਂ ਉਹਨੂੰ ਜਾਣ ਜਾਈਏ। ਉਹਨੇ ਕਿਹਾ ਬੇਟੇ ਨੂੰ ਚੁੰਮੋ ਨਹੀਂ ਤਾਂ ਤੁਹਾਡੇ ਲਈ ਮੈਂ ਕਰੋਪਿਤ ਹੋ ਜਾਵਾਂਗਾ। ਅਸੀਂ ਉਸ ਬੇਟੇ ਨੂੰ ਸ਼ੁਕਰ ਕਰੀਏ ਉਹਨੂੰ ਚੁੰਮੀਏ ਉਹਦਾ ਨਾਂ ਲਈਏ ਉਹਦੀ ਸ਼ੁਕਰਗੁਜ਼ਾਰੀ ਕਰੀਏ ਉਹਦਾ ਧੰਨਵਾਦ ਕਰੀਏ ਕਿਉਂਕਿ ਤੂੰ ਸਾਡੇ ਬਦਲੇ ਖੁਦਾਵੀਂ ਯਿਸੂ ਮਸੀਹ ਆ ਕੇ ਤੂੰ ਜਾਨ ਆਪਣੀ ਕੁਰਬਾਨ ਕੀਤੀ ਸੂਲੀ 'ਤੇ ਚੜ੍ਹ ਗਿਆ ਤਾਂ ਕਿ ਅਸੀਂ ਹਮੇਸ਼ਾ ਦੀ ਜ਼ਿੰਦਗੀ 'ਤੇ ਭਾਗੀ ਹੋ ਜਾਈਏ ਔਰ ਸਾਨੂੰ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਕਦੀ ਵੀ ਮੁਸ਼ਕਲ ਆਉਂਦੀ ਆ ਤਾਂ ਅਸੀਂ ਖੁਦਾਵੀਂ ਯਿਸੂ ਮਸੀਹ ਨੂੰ ਪੁਕਾਰਦੇ ਹਾਂ। ਸਾਰੇ ਭੈਣ ਭਰਾ ਕਈ ਵਾਰੀ ਕਹਿੰਦੇ ਆ ਅਸੀਂ ਖੁਦਾਵੀਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਦੁਆ ਮੰਗੀ ਅਤੇ ਅਸੀਂ ਸ਼ਿਫਾ ਪਾ ਲਈ ਆ ਕਿਉਂਕਿ ਉਹ ਸ਼ਿਫਾ ਦੇਣ ਵਾਲਾ ਸ਼ਾਫੀ ਆ ਉਹਦੇ ਨਾਮ 'ਚ ਸ਼ਿਫਾ ਆ ਉਹਦੇ ਕਲਾਮ 'ਚ ਸ਼ਿਫਾ ਆ ਉਹਦੇ ਖੂਨ ਦੇ ਵਿੱਚ ਸ਼ਿਫਾ ਆ ਔਰ ਹਮੇਸ਼ਾ ਉਹ ਰਾਜਿਆਂ ਦਾ ਰਾਜਾ ਪ੍ਰਭੂਆਂ ਦਾ ਪ੍ਰਭੂ ਆ ਜਿਹੜਾ ਜਲਦੀ ਦੁਬਾਰਾ ਫੇਰ ਆਉਣ ਵਾਲਾ ਆ ਔਰ ਜਦੋਂ ਅਸੀਂ ਉਹ ਆਊਗਾ ਤਾਂ ਅਸੀਂ ਉਸ ਦਿਨ ਲਈ ਤਿਆਰ ਹੋਣਾ ਆ। ਅਸੀਂ ਆਪਣੇ ਘਰਾਂ ਦੇ ਵਿੱਚ ਬੈਠੇ ਨਹੀਂ ਰਹਿਣਾ ਅਸੀਂ ਖੁਦਾ ਦੇ ਕਲਾਮ ਨੂੰ ਉਹਦੇ ਪੈਗਾਮ ਨੂੰ ਸੁਣਾਉਣਾ ਸਾਰੇ ਭੈਣ ਭਰਾਵਾਂ ਨੂੰ ਦੱਸਣਾ ਆ ਕਿ ਜਿਹੜੇ ਲੋਕ ਨੇਰਿਆਂ ਦੇ ਵਿੱਚ ਆ ਉਹ ਰੋਸ਼ਨੀ 'ਚ ਆ ਜਾਣ ਕਿਉਂਕਿ ਖੁਦਾਵੀਂ ਯਿਸੂ ਮਸੀਹ ਦੁਨੀਆਂ ਦਾ ਨੂਰ ਆ ਦੁਨੀਆਂ ਦੀ ਰੋਸ਼ਨੀ ਆ ਕੋਈ ਚੀਜ਼ ਨੇਰੇ ਦੇ ਵਿੱਚ ਲੁਕੀ ਛੁਪੀ ਨਹੀਂ ਰਹੂਗੀ। ਖੁਦਾਵੀਂ ਯਿਸੂ ਮਸੀਹ ਜਦੋਂ ਦੁਨੀਆਂ 'ਤੇ ਆਇਆ ਰੋਸ਼ਨੀ ਹੋ ਗਈ ਤਾਂ ਉਹਨੇ ਕਿਹਾ ਨੇਰੇ ਦੇ ਉੱਤੇ ਖੁਦਾ ਬਾਪ ਨੇ ਕਿਹਾ ਕਿ ਰੋਸ਼ਨੀ ਨੇ ਕਾਬੂ ਪਾ ਲਿਆ ਔਰ ਜਦੋਂ ਰੋਸ਼ਨੀ ਹੋ ਜਾਂਦੀ ਉਹਦੇ ਵਿੱਚ ਹਰ ਇੱਕ ਚੀਜ਼ ਦਿਸਣ ਲੱਗ ਪੈਂਦੀ ਹੈ। ਹਨੇਰੇ ਦੇ ਵਿੱਚ ਜਿਹੜਾ ਕੁਛ ਹੁੰਦਾ ਆ ਉਹ ਸਾਰੇ ਗੁਨਾਹ ਆ ਪਰ ਜਿਹੜਾ ਰੋਸ਼ਨੀ ਦੇ ਵਿੱਚ ਹੁੰਦਾ ਆ ਉਹ ਖੁਦਾਵਾਂ ਯਿਸੂ ਮਸੀਹ ਦੇ ਕੰਮਾਂ ਨੂੰ ਜ਼ਾਹਿਰ ਕਰਦਾ ਆ। ਅਸੀਂ ਆਪਣੇ ਖੁਦਾਵਾਂ ਨੂੰ ਖੁਦਾ ਦੇ ਲਈ ਧੰਨਵਾਦ ਕਰਦੇ ਰਹੀਏ ਔਰ ਇਸ ਖੁਸ਼ੀ ਦੇ ਵਿੱਚ ਸਾਰੇ ਭੈਣ ਭਰਾ ਸ਼ਾਮਿਲ ਹੋਣ ਤਾਂ ਕਿ ਅਸੀਂ ਆਪਣੇ ਖੁਦਾਵਾਂ ਯਿਸੂ ਮਸੀਹ ਦੇ ਜਨਮ ਦਿਨ ਨੂੰ ਮੁਬਾਰਕ ਕਹੀਏ ਧੰਨਵਾਦ ਕਹੀਏ ਔਰ ਜਿੰਨੇ ਭੈਣ ਭਰਾ ਦੂਰ ਨੇੜੇ ਸਾਡੀਆਂ ਇਹ ਗੱਲਾਂ ਸੁਣਦੇ ਆ ਉਹ ਵੀ ਖੁਦਾਵਾਂ ਯਿਸੂ ਮਸੀਹ ਨੂੰ ਮੁਬਾਰਕ ਕਹਿਣ ਉਹਦੇ ਨਾਮ ਨੂੰ ਹਰ ਵੇਲੇ ਯਾਦ ਰੱਖਣ ਕਿ ਉਹੀ ਸਾਡਾ ਰਚਨਹਾਰਾ ਆ ਉਹਨੇ ਸਾਨੂੰ ਪਿਆਰ ਕੀਤਾ ਆ। ਔਰ ਸਾਰਿਆਂ ਨੂੰ ਖੁਦਾ ਬਹੁਤ ਬਹੁਤ ਬਰਕਤ ਦੇਵੇ ਜਿੱਥੇ ਜਿੱਥੇ ਵੀ ਅਸੀਂ ਗਏ ਹਾਂ ਆਪਣੇ ਭੈਣ ਭਰਾਵਾਂ ਨੂੰ ਮਿਲਣ ਸਾਰਿਆਂ ਦੇ ਵਿੱਚ ਖੁਦਾ ਦਾ ਪਿਆਰ ਆ। ਸਾਰੇ ਹੋਲੈਂਡ 'ਚ ਬੈਲਜੀਅਮ 'ਚ ਪੈਰਿਸ ਦੇ ਵਿੱਚ ਇਟਲੀ ਦੇ ਵਿੱਚ ਔਰ ਹੁਣ ਅਸੀਂ ਟਰਕੀ 'ਚ ਵੀ ਜਾ ਕੇ ਆਉਂਦਾ ਉੱਥੇ ਅਸੀਂ ਸਾਰੇ ਗਰੁੱਪ ਗਏ ਅਸੀਂ ਉੱਥੇ ਬਹੁਤ ਬਰਕਤ ਪਾਈ ਆ ਕਿਉਂਕਿ ਖੁਦਾ ਦੇ ਖਿਦਮਤਗਾਰ ਉੱਥੇ ਹੈਗੇ ਆ ਖੁਦਾ ਦੇ ਲੋਕਾਂ ਨੂੰ ਖੁਦਾ ਨੇ ਉੱਥੇ ਕੱਲਿਆ ਕਿ ਜਾ ਕੇ ਮੇਰੇ ਨਾਮ ਦੀ ਕਲਾਮ ਦੀ ਮਨਾਦੀ ਕਰੋ ਲੋਕਾਂ ਨੂੰ ਮੇਰੇ ਨਾਮ ਦੇ ਦੱਸੋ ਕਿ ਉਹ ਸਾਡਾ ਜ਼ਿੰਦਾ ਖੁਦਾ ਆ ਸਾਡੇ ਵਿੱਚ ਅੱਜ ਵੀ ਚੱਲਦਾ ਫਿਰਦਾ ਬੇਸ਼ੱਕ ਦੀ ਉਹ ਮਰ ਗਿਆ ਸੀ ਪਰ ਫਿਰ ਜ਼ਿੰਦਾ ਹੋ ਕੇ ਤੀਸਰੇ ਦਿਨ ਦੁਨੀਆਂ ਦੇ ਵਿੱਚ ਸਾਡੇ ਉੱਤੇ ਹਾਲੇ ਵੀ ਆਪਣਾ ਰਾਜ ਕਰਦਾ ਉਹਦਾ ਰਾਜ ਕਦੀ ਖਤਮ ਨਹੀਂ ਹੋਊਗਾ ਉਹ ਹਮੇਸ਼ਾ ਰਹਿਣ ਵਾਲਾ ਉਹਦਾ ਰਾਜ ਆ ਉਹ ਹਮੇਸ਼ਾ ਅਬਦੁਲ ਆਬਾਦ ਜ਼ਿੰਦਾ ਉਹਨੇ ਕਿਹਾ ਮੈਂ ਮਰ ਗਿਆ ਸੀ ਮੈਂ ਫਿਰ ਜੀ ਉੱਠਿਆ ਹਾਂ ਔਰ ਮੈਂ ਜ਼ਿੰਦਾ ਰਹੂੰਗਾ ਉਹ ਅਲਫਾ ਅਤੇ ਓਮੇਗਾ ਆ। ਖੁਦਾ ਬਾਪ ਸਾਰਿਆਂ ਨੂੰ ਪਿਆਰ ਕਰਦਾ ਆ ਔਰ ਇਸੇ ਪਿਆਰ ਦੇ ਕਰਕੇ ਉਹਨੇ ਆਪਣੇ ਬੱਚੇ ਬੱਚੀਆਂ ਨੂੰ ਕਿਹਾ ਆ ਆਪਣੇ ਬੇਟੇ ਬੇਟੀਆਂ ਨੂੰ ਕਿਹਾ ਆ ਕਿ ਤੁਸੀਂ ਇੱਕ ਦੂਸਰੇ ਨੂੰ ਬਚਾਉਣ ਲਈ ਕੋਸ਼ਿਸ਼ ਕਰੋ ਇੱਕ ਦੂਸਰੇ ਨੂੰ ਦੱਸੋ ਮੇਰੇ ਨਾਮ ਦੀ ਮੇਰੇ ਕਲਾਮ ਦੀ ਮਨਾਦੀ ਕਰੋ ਮੇਰੀ ਗਵਾਹੀ ਦੇਵੋ ਕਿ ਮੈਂ ਜ਼ਿੰਦਾ ਖੁਦਾ ਹਾਂ। ਅਸੀਂ ਉਸ ਜ਼ਿੰਦਾ ਖੁਦਾ ਦੀ ਤਾਰੀਫ ਕਰਨੀ ਉਹਦੇ ਕਦਮਾਂ 'ਚ ਸਿਰ ਝੁਕਾਉਣਾ ਉਹਨੂੰ ਵਰਸ਼ਿਪ ਕਰਨਾ ਹੈ ਅਸੀਂ ਬੁੱਤ ਪ੍ਰਸਤੀਆਂ ਦੇ ਮਗਰ ਨਹੀਂ ਜਾਣਾ। ਜਿੱਥੇ ਯਿਸੂ ਮਸੀਹ ਦਾ ਨਾਂ ਹੋਊਗਾ ਉੱਥੇ ਕੋਈ ਨਾ ਜਿੰਨ ਨਾ ਭੂਤ ਕੁਛ ਨਹੀਂ ਰਹੂਗਾ ਉੱਥੇ ਖੁਸ਼ੀਆਂ ਖੁਸ਼ੀਆਂ ਤੁਹਾਨੂੰ ਮਿਲਣਗੀਆਂ। ਅਤੇ ਇਸ ਕਰਕੇ ਆਪਾਂ ਸਾਰਿਆਂ ਨੂੰ ਯਿਸੂ ਮਸੀਹ ਦਾ ਨਾਂ ਲੈਣਾ ਚਾਹੀਦਾ ਅਤੇ ਆਪਾਂ ਨੂੰ ਹਮੇਸ਼ਾ ਹੀ ਦੁਆ ਮੰਗਣੀ ਚਾਹੀਦੀ ਆ। ਦੁਆ ਦੇ ਵਿੱਚ
जो थोड़ी ख्वाहिशा है वो दसनिया चाहिए। साढ़े जसम सी हर सुनता है तो हर एक गल सुनता है तो खुदावंद दे कोल रिक्वेस्ट करो। जदों अस हुण सारे भैण भरावां नूं जिन्ने भी सुनण वाले आ सारिआं नूं खुदा बहुत बहुत बरकत देवे, सारिआं नूं हैप्पी क्रिसमस कहिंदे आ। खास करके असीं अमेरिका कनेडा च ते इत्थे अपने इंग्लैंड दे भैण भरावां नूं ते ग्लोरी टीवी नूं मुबारकबाद दिंदे आ कि खुदावंद खुदा ग्लोरी टीवी नूं हमेशा कायम ते दायम रखे। सिस्टर पैम नूं, सरफराज नूं, उहनां दे बच्चिआं नूं जिन्हां नूं खुदा ने एडा वड्डा बोझ दित्ता आ अपने भैण भरावां नूं नाल लैके चलदे आ हर इक जगह ते, और कलाम दी मुनादी सारिआं दे नाल रल के करदे आ और दसदे आ कि असी खुदावंद खुदा दे बेटे बेटियां बन के तो उहदे कदमां सिर चुकाईए। खुदा बाप इस पाक कलाम ते सारिआं नूं आशीष ते बरकत देवे और खुदा दा नाम मुबारक होवे। हैप्पी क्रिसमस एंड हैप्पी न्यू ईयर। गॉड ब्लेस यू ऑल। खुदा दे विच इसे तरह बने रहो। आमीन। आमीन।